ਅੱਜ ਸਵੇਰੇ ਬੜੀ ਸ਼ਾਂਤੀ ਦੇ ਨਾਲ 7 ਵਜੇ ਤੋਂ ਇੱਥੇ ਵੋਟਾਂ ਚੱਲਦੀਆਂ, ਲਾਈਨਾਂ ਲੱਗੀਆਂ ਆ ਅਤੇ ਬੜੇ ਲੋਕ ਸਾਡੇ ਇਸ ਏਰੀਏ ਦੇ 44 ਨੰਬਰ ਵਾਰਡ ਨੂੰ ਤਾਂ ਬਹੁਤ ਉਤਸ਼ਾਹ ਆ, ਉਤਸ਼ਾਹ ਨਾਲ ਵੋਟਾਂ ਪੈ ਰਹੀਆਂ, ਬੜੀ ਸ਼ਾਂਤੀਪੂਰਵਕ ਭਾਈਚਾਰਕ ਸਾਂਝ ਆ ਅਤੇ ਬਾਕੀਆਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਸ਼ਾਂਤੀ ਨਾਲ ਇਹ ਵੋਟਾਂ ਸਾਰੇ ਜਣੇ ਪਾਉਣ ਜਿੱਥੇ ਵੀ ਹੋਏ। ਸਾਡੇ ਤਾਂ ਇਤਿਹਾਸ ਗਵਾਹ ਆ ਬਈ, ਜਦੋਂ ਵੀ ਇਲੈਕਸ਼ਨ ਆਉਂਦੀਆਂ ਸ਼ਾਂਤੀ ਨਾਲ ਸਾਰੇ ਇੱਕ ਦੂਜੇ ਨਾਲ ਇਕੱਠੇ ਵਿੱਚੇ BJP ਵਿੱਚੇ ਸਾਰੇ ਬੈਠੇ ਆ ਅਤੇ ਬੜੀ ਸ਼ਾਂਤੀਪੂਰਵਕ ਵੋਟਾਂ ਪੈ ਰਹੀਆਂ ਅਤੇ ਲੋਕਾਂ ਨੂੰ ਉਤਸ਼ਾਹ ਆ। ਇਹ ਬਾਕੀ ਇਹ ਆ ਵੀ ਰਲ ਮਿਲ ਕੇ ਇਹ ਸਾਡੇ ਤਾਂ ਜਿੱਦਾਂ ਤਿਉਹਾਰ ਹੁੰਦਾ ਤਿਉਹਾਰ ਵਾਂਗੂ ਮਨਾਇਆ ਜਾਂਦਾ ਸਾਡੇ ਇਹਨਾਂ ਏਰੀਆ 'ਚ ਤਾਂ। ਹਾਂਜੀ, ਇਲੈਕਸ਼ਨ ਦਾ ਦਿਨ ਆ ਜੀ, ਅੱਜ ਬਹੁਤ ਵਧੀਆ ਆ, ਪਬਲਿਕ ਦੁਨੀਆ ਬਹੁਤ ਧੂਮਧਾਮ ਨਾਲ ਆ ਰਹੀ ਆ, ਆਪਣਾ ਵੋਟਿੰਗ ਪਾ ਰਹੀ ਆ ਬੜੇ ਅਮਨ ਮਾਨ ਦੇ ਨਾਲ, ਕੋਈ ਇੱਥੇ ਮਤਭੇਦ ਨਹੀਂ ਹੈਗਾ ਕਿਸੇ ਕਿਸਮ ਦਾ ਵੀ, ਬਹੁਤ ਵਧੀਆ ਲੋਕ ਬੜੇ ਸ਼ਾਂਤੀਪੂਰਵਕ ਆਪਣੀ ਵੋਟ ਪਾ ਕੇ ਘਰਾਂ ਨੂੰ ਜਾ ਰਹੇ ਆ ਅਤੇ ਬਹੁਤ ਵਧੀਆ ਸਥਿਤੀ, ਬਹੁਤ ਵਧੀਆ ਆ। ਠੀਕ, ਉਹਨਾਂ ਨੂੰ ਮੈਂ ਕਹਿੰਦਾ ਆਪਣੀ ਵੋਟ ਦੀ ਕੀਮਤ ਆ ਤੁਹਾਡੀ, ਤੁਸੀਂ ਆਣ ਕੇ ਆਪਣੀ ਵੋਟ ਟਾਈਮ ਸਿਰ ਭੁਗਤਾਓ। ਹਾਂਜੀ, ਇਹੀ ਕਹਿਣਾ ਚਾਹੁੰਦਾ। ਮੈਂ ਵਾਰਡ ਨੰਬਰ 31 ਤੋਂ ਮੋਨਿਕਾ ਕੱਤਨਾ ਬੋਲਦੀ ਹਾਂ। ਮੈਂ ਆਪਣੇ ਵੋਟਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਆਪਣੀ ਕੀਮਤੀ ਵੋਟ ਜ਼ਰੂਰ ਪਾਓ। ਸਵੇਰ ਦਾ ਉਤਸ਼ਾਹ ਲੋਕਾਂ ਵਿੱਚ ਬਹੁਤ ਹੈ ਵੋਟਾਂ ਦਾ। ਅੰਦਰ ਅੰਕਲ ਜੀ ਵੋਟ ਪਾਉਂਦੇ ਜੀ? ਵੋਟ ਪਾਤੀ ਜੀ। ਅਤੇ ਕੀ ਅਪੀਲ ਕਰਨਾ ਚਾਹੋਗੇ ਬਾਕੀਆਂ ਨੂੰ? ਵੋਟ ਪਾਓ, ਸਾਰੇ ਨੂੰ ਪਾਉਣਾ ਚਾਹੀਦਾ ਜੀ। ਅਤੇ ਅੰਦਰ ਕਿੱਦਾਂ ਦੇ ਪ੍ਰਬੰਧ ਆ ਜੀ? ਅੱਛੇ ਪ੍ਰਬੰਧ ਆ, ਪਾਣੀ ਦਾ ਸਭ ਠੀਕ, ਅੱਛਾ ਅੱਛਾ ਰਹਿੰਦੀ, ਅੱਛਾ ਰਹਿੰਦੀ। ਸਵਿਤਾ, ਇਹ ਕਿਹੜਾ ਮਹੱਲਾ ਜੀ? ਮਿਲਾਪ ਨਗਰ। ਵੋਟ ਪਾਇਆ ਜੀ? ਹਾਂਜੀ। ਬਾਕੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਬਸ ਜੋ ਕੰਮ ਹੈਗਾ ਉਹ ਪੂਰੇ ਹੋਣੇ ਚਾਹੀਦੇ ਆ ਬਸ। ਅੰਦਰ ਪ੍ਰਬੰਧ ਕਿੱਦਾਂ? ਠੀਕ ਹੈ, ਅੱਛਾ। ਕੀ ਨਾਮ ਜੀ? ਇਹ ਭਾਈ ਅਰਸ਼ਦੀਪ ਸਿੰਘ ਆ। ਪਹਿਲੀ ਵਾਰੀ ਵੋਟ ਪਾਈ? ਨਹੀਂ ਭਾਈ, ਮੇਰਾ ਸੈਕਿੰਡ ਟਾਈਮ ਆ। ਕੀ ਬਾਕੀ ਯੁਵਾਵਾਂ ਨੂੰ ਜਿਹੜੇ ਵੋਟ ਨਹੀਂ ਪਾਉਂਦੇ ਕੀ ਅਪੀਲ ਕਰਨਾ ਚਾਹੁੰਦੇ? ਜਿਹੜੇ ਨਹੀਂ ਪਾਉਂਦੇ ਉਹ ਵੈਸੇ ਤਾਂ ਆਪਣਾ ਹੀ ਘਾਟਾ ਕਰ ਰਹੇ ਆ, ਮਤਲਬ ਆਪਣਾ ਹੀ ਯੋਗਦਾਨ ਪਾਉਣਾ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਹੀ ਯੂਥ ਆ, ਆਪਾਂ ਹੀ ਆਪਾਂ ਆਉਣ ਵਾਲਾ ਦੇਖਣਾ ਕਿ ਸਾਡਾ ਭਵਿੱਖ ਕਿਹਦੇ ਹੱਥਾਂ 'ਚ ਜਾ ਰਿਹਾ ਆ। ਜੇ ਅਸੀਂ ਇੰਨਾ ਸੋਚਾਂਗੇ ਕਿ ਸਾਡਾ ਭਵਿੱਖ ਕਿਹਦੇ ਹੱਥਾਂ 'ਚ ਹੈ ਤਾਂ ਫਿਰ ਸਮਝ ਲਓ ਅੰਧਕਾਰ ਵਿੱਚ ਹੀ ਆਪਾਂ ਜਾ ਰਹੇ ਹਾਂ। ਅੱਖਾਂ ਮੀਚ ਕੇ ਇਹ ਤਾਂ ਤੁਰਨ ਵਾਲੀ ਗੱਲ ਹੋ ਜਾਂਦੀ ਹੈ ਕਿ ਅੱਖਾਂ ਮੀਚ ਕੇ ਜਿੱਧਰ ਨੂੰ ਤੁਰ ਪਏ, ਭਾਵੇਂ ਕੰਧ ਆਵੇ, ਭਾਵੇਂ ਪਾਣੀ ਆਵੇ ਜਾਂ ਕੁਛ ਵੀ ਹੋਵੇ, ਉਹ 'ਚ ਵੱਜਾਂਗੇ ਤਾਂ ਪਾਣੀ 'ਚ ਡੁੱਬਾਂਗੇ, ਇਹ ਉਹ ਵਾਲਾ ਗੱਲ ਹੋ ਜਾਂਦੀ ਹੈ ਜੀ। ਇੱਕ ਯੂਥ ਆਪਣੇ ਨੇਤਾ ਤੋਂ ਕੀ ਚਾਹੁੰਦਾ, ਆਪਣੀ ਮੰਤਰੀ ਤੋਂ, ਸਰਕਾਰ ਤੋਂ? ਯੂਥ ਤਾਂ ਇਹੀ ਚਾਹੁੰਦਾ ਜੀ, ਉਹਦਾ ਭਵਿੱਖ ਇੱਕ ਸਹੀ ਹੱਥਾਂ 'ਚ ਹੋਵੇ ਤਾਂ ਕਿ ਜੋ ਆਉਣ ਵਾਲਾ ਕੱਲ੍ਹ ਆ ਉਹਨੂੰ ਸੋਚਣਾ ਨਾ ਪਵੇ ਕਿ ਜੇ ਮੈਂ ਆਪਣਾ ਟੈਕਸ ਪੇ ਕਰ ਰਿਹਾ ਹਾਂ, ਜੇ ਮੈਂ ਆਪਣੀ ਇਨਕਮ ਦੇ ਰਿਹਾ ਹਾਂ, ਜੇ ਇਨਕਮ 'ਚੋਂ ਟੈਕਸ ਕਟਾ ਰਿਹਾ ਅਤੇ ਉਹ ਸਹੀ ਜਗ੍ਹਾ ਲੱਗੇ, ਇਨਫਰਾਸਟ੍ਰਕਚਰ 'ਚ ਲੱਗੇ, ਦੇਸ਼ ਦੇ ਵਾਧੇ ਵਿੱਚ ਲੱਗੇ, ਅਤੇ ਉਹਨੂੰ ਆਉਣ ਵਾਲੇ ਕੱਲ੍ਹ ਵਿੱਚ ਫਾਇਦਾ ਹੋਵੇ, ਕੱਲ੍ਹ ਨੂੰ ਰਿਟਾਇਰਮੈਂਟ ਤੋਂ ਬਾਅਦ ਇਹਨੂੰ ਇਹ ਨਾ ਹੋਵੇ ਸੋਚਣਾ ਪਵੇ ਕਿ ਮੈਂ ਮੈਡੀਕਲ ਦੇ ਖਰਚੇ ਵੀ ਆਪ ਕੱਢਣੇ ਆ, ਜਦਕਿ ਉਹ ਪਹਿਲਾਂ ਟੈਕਸ ਪੇ ਕਰ ਚੁੱਕਿਆ ਹੁੰਦਾ ਹੈ। ਟੈਕਸ ਦੇ ਮੇਨ ਪ੍ਰੋਬਲਮ ਆ। ਦੂਜੀ ਗੱਲ ਇਹ ਆ ਕਿ ਜਿਹੜੇ ਆਊਟ ਆਫ ਸਟੇਟ ਜਿਹੜੀਆਂ, ਜਿਹਨਾਂ ਨੂੰ ਆਉਂਦੇ ਹੀ ਸਿਟੀਜ਼ਨਸ਼ਿਪ ਬਹੁਤ ਛੇਤੀ ਦੇ ਦਿੰਦੇ ਆ, ਉਹਨਾਂ ਦਾ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਹੁਤ ਘਾਟਾ ਹੋ ਰਿਹਾ ਆ, ਕਿ ਜਿਹੜੇ ਪ੍ਰਵਾਸੀ ਆ ਰਹੇ ਆ ਉਹਨਾਂ ਨੂੰ ਆਉਂਦੇ ਉਹਨਾਂ ਦਾ ਕੋਈ ਬੈਕਗ੍ਰਾਊਂਡ ਨਹੀਂ ਚੈੱਕ ਕੀਤਾ ਜਾਂਦਾ, ਕੋਈ ਕੁਛ ਨਹੀਂ ਚੈੱਕ ਕੀਤਾ, ਪਹਿਲਾਂ ਹੀ ਉਹਨਾਂ ਨੂੰ ਸਿਟੀਜ਼ਨਸ਼ਿਪ ਦੇ ਦਿੰਦੇ ਆ ਕਿ ਉਹ ਜੋ ਮਰਜ਼ੀ ਕਰਨ, ਭਾਵੇਂ ਕ੍ਰਿਮੀਨਲ ਪਿੱਛੇ ਉਹਨਾਂ ਦਾ ਬੈਕਗ੍ਰਾਊਂਡ ਹੋਵੇ, ਉਹ ਕੁਛ ਵੀ ਕਰ ਦਿੰਦੇ ਆ। ਉਸ ਕਰਕੇ ਬਹੁਤ ਘਾਟਾ ਲੱਗਦਾ ਆ ਕਿ ਜਿਹੜੇ ਇੱਥੇ ਦੇ ਸਿਟੀਜ਼ਨਸ਼ਿਪ ਜਿਹੜੇ ਜੰਮੇ ਪਲੇ ਆ, ਜਿਹੜੇ ਕਾਫੀ ਸਾਲਾਂ ਤੋਂ ਰਹਿ ਰਹੇ ਆ, ਉਹਨਾਂ ਦਾ ਵੀ ਕਿਤੇ ਨਾ ਕਿਤੇ ਪਿੱਛੇ ਜਾਂਦਾ ਹੈ ਉਹਨਾਂ ਕਰਕੇ। ਅੰਦਰ ਕਿੱਦਾਂ ਹੈ ਪ੍ਰਬੰਧ ਪ੍ਰਸ਼ਾਸਨ ਵਾਲਾ? ਜਿਹੜਾ ਪ੍ਰਬੰਧ ਪ੍ਰਸ਼ਾਸਨ ਆ ਉਹ ਬਹੁਤ ਵਧੀਆ ਕੀਤਾ ਹੋਇਆ ਆ ਕਿ ਹਰ ਇੱਕ ਚੈੱਕ ਕੀਤਾ ਜਾਂਦਾ ਹੈ, ਹਰ ਇੱਕ ਸਟੇਜ ਦੇ ਉੱਤੇ ਹਰ ਜਗ੍ਹਾ ਸਿਕਿਉਰਿਟੀ ਪ੍ਰੋਪਰ ਆ, ਕੋਈ ਇਹਦੇ ਵਿੱਚ ਇੱਦਾਂ ਨਹੀਂ ਹੈਗਾ ਕਿ ਆਪਾਂ ਵੋਟ ਪਾ ਰਹੇ ਹਾਂ ਅਤੇ ਸਾਨੂੰ ਪਤਾ ਨਹੀਂ ਆ ਕਿ
ਕੋਈ ਮਤਲਬ ਘਪਲਾ ਹੋ ਰਿਹਾ ਜੇ ਆਪਾਂ ਜੋ ਪਾ ਰਹੇ ਹਾਂ ਕਿ ਉਹ ਸਹੀ ਜਗ੍ਹਾ ਨਹੀਂ ਜਾ ਰਹੀ, ਉਸ ਬਿਲਕੁਲ ਸਾਡੇ ਅੱਖਾਂ ਸਾਹਮਣੇ ਜੋ ਪਾਰਦਰਸ਼ੀ ਜੋ ਕਹਿ ਸਕਦੇ ਹਾਂ ਆਪਾਂ, ਜੋ ਸਾਡੇ ਲਈ ਵਧੀਆ ਆ ਕਿ ਜਿਹਨੂੰ ਆਪਾਂ ਵੋਟ ਪਾ ਰਹੇ ਸਾਨੂੰ ਪਤਾ ਲੱਗ ਰਿਹਾ ਕਿ ਅਸੀਂ ਕਿਹਨੂੰ ਵੋਟ ਪਾ ਰਹੇ ਹਾਂ, ਅਤੇ ਜਿਹੜੀ ਵੀ ਪੋਲਿੰਗ ਬੂਥ ਆ ਜਿਹੜੇ ਵੀ ਸਟਾਫ ਕੰਮ ਕਰ ਰਿਹਾ ਬਿਲਕੁਲ ਇਮਾਨਦਾਰੀ ਨਾਲ ਕੰਮ ਕਰ ਰਿਹਾ, ਕੋਈ ਇਹਦੇ ਵਿੱਚ ਕੋਈ ਇੱਦਾਂ ਦਾ ਹੈ ਨਹੀਂ ਹੈ। ਪਾਣੀ ਦਾ ਪ੍ਰਬੰਧ ਪੱਖੇ ਦਾ? ਹਾਂਜੀ ਉਹ ਬਿਲਕੁਲ ਪੂਰਾ ਹੋ ਰਿਹਾ ਹੈ, ਪ੍ਰਬੰਧ ਵੀ ਸਾਰਾ ਅਤੇ ਪੱਖਾ ਪੁੱਖਾ ਚੱਲ ਰਿਹਾ ਹੈ, ਸਾਰੇ ਕੂਲਰ ਵਗੈਰਾ ਸਾਰੇ, ਮਤਲਬ ਕੋਈ ਇੱਦਾਂ ਦਾ ਨਹੀਂ ਹੈਗਾ ਕਿ ਅੰਦਰ ਜਾ ਕੇ ਸਾਨੂੰ ਕਿ ਸਫ਼ਰ ਕਰਨਾ ਪੈ ਰਿਹਾ ਕਿਸੇ ਚੀਜ਼ ਤੋਂ, ਜੇ ਪਿਆਸ ਲੱਗ ਰਹੀ ਪਾਣੀ ਹੈਗਾ ਆ, ਕੂਲਰ ਪੱਖੇ ਲੱਗੇ ਹੋਏ ਆ, ਛਾਂ ਦਾ ਪ੍ਰਬੰਧ ਪੂਰਾ ਹੈਗਾ ਹੈ ਕਿ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ, ਸਾਰੇ ਬੋਲਣ ਵਾਲੇ ਵੀ ਸਾਰੇ ਜਿਹੜੇ ਸਾਰੇ ਪੋਲਾਈਟ ਆ, ਇੱਦਾਂ ਦਾ ਨਹੀਂ ਕਿ ਕੋਈ ਦਬਕੇ ਮਾਰ ਕੇ ਕਹਿ ਰਿਹਾ ਜਾਂ ਕੋਈ ਕੁਛ, ਜੇ ਕੋਈ ਜ਼ਬਰਦਸਤੀ ਕਰ ਰਿਹਾ ਕਿ ਇਹਨੂੰ ਪਾਓ, ਬਿਲਕੁਲ ਵਧੀਆ ਹੋ ਰਿਹਾ ਸਟਾਫ ਸਾਰਾ। ਸਾਰਿਆਂ ਨੂੰ ਪਾਣੀ ਚਾਹੀਦੀ ਹੈ, ਵੋਟ ਹੱਕ ਆ ਸਾਰਿਆਂ ਦਾ, ਪਾਣੀ ਚਾਹੀਦੀ ਹੈ, ਆਪਣੇ ਲੀਡਰ ਨੂੰ ਚੂਜ਼ ਕਰਨ ਦਾ ਸਾਰਿਆਂ ਦਾ ਹੱਕ ਹੁੰਦਾ ਆ, ਸੋ ਪਾਣੀ ਚਾਹੀਦੀ ਹੈ ਸਾਰਿਆਂ ਨੂੰ ਵੋਟ। ਐਂਡ ਮੈਨੂੰ ਬਹੁਤ ਖੁਸ਼ੀ ਆ, ਮੇਰਾ ਫਸਟ ਟਾਈਮ ਵੋਟਿੰਗ ਟਾਈਮ, ਫਸਟ ਟਾਈਮ ਐਕਸਪੀਰੀਅੰਸ ਆ, ਸੋ ਵਧੀਆ ਲੱਗ ਰਿਹਾ। ਕੀ ਉਮੀਦਾਂ ਕਰਦੇ ਤੁਸੀਂ ਸਰਕਾਰ? ਮਤਲਬ ਜੋ ਵੀ ਸਾਡੀ ਸਰਕਾਰ ਹੋਊਗੀ ਬਹੁਤ ਹੀ ਵਧੀਆ ਹੋਊਗੀ, ਐਂਡ ਵਧੀਆ ਸਾਡੇ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਵਧੀਆ ਮੈਂਟ ਕਰੂਗੀ ਆਲ ਇਨ ਦੈਟ। ਹਾਂਜੀ ਥੈਂਕ ਯੂ ਜੀ। An excellent coaching point in IELTS and spoken English. Also expert in study and visitor visa. Government approved. SS Group. Session Chowk, Hoshiarpur.